एडी सोहनी कुड़ी वे फिर भाजी मेरी गल सुनो, किस तरह जाके अपने घर च मुतमिन हो के जाएगी कि असि की करने? भाजी नहीं मैं, नहीं मैं कराना, तू कराना सारा कुछ, हर गल मेरे ते क्यों पाना है, क्यों पाना है की कर दियो, मेरा दिमाग हिल जाना है भाजी। असी वेले लोग वेले तीन साल तो मैं दलील हो गया, ऐसा तू बेगैरत आदमी है, बैठो। नहीं भाजी मेरी गल सुनो, इतनी बदतमीजी की वजह क्यों मैं इन्नी बदतमीजी कर दी? इन्हें ना इसलिए बदतमीजी करना कि तू ऐसी टीम ली है, इस टीम च मैनू जलील कर छड़िया, मैनू कोई हुण फिर भावना देवे तेरी वजह नाल, इन्ने कु तेरे पैसे लै के तू बेड़ा करा कर छड़िया। तू भाजी मेरी गल सुनो, तुहानू सारे लैन दे, मेरी एक गल सुन लो। सुना मैं एक चीज लोना, तुसी मैनू मार दी किस वजह तो? तुहानू इसलिए मारने तुहाडियां आदतां तो जिहड़ियां तुसी बुरियां करदे हो, हर गल तुसी रोंग करदे हो। मैनू दस, डायरेक्टर मैनू को पुछ लैंदा मेरे को बड़ियां फिल्मां, मैं बंदे का पुत्र फिल्म की कहानी दी, मैं दो चोर की कहानी दी, मैं काले चोर की कहानी दी, इनिया कहानियां तो मेरे को चवल जहा पुता इनू लैन दे, ये लफाफे भेजता ही दाल बाजार के इनू डायरेक्टर ने ली। भाजी मेरी एक गल सुनो, हाँ देखो एक एक कुड़ी नहीं हाथ लवाना चाह रही, तुसी ना लवो। मैं भाई जी फिल्म दे विच हाथ भी लवांगा, मैं जफ्फी भी पावांगा, ये मेरी डिमांड है, फिल्म दी भी डिमांड है। तू अपनी फिल्म फ्लॉप कराना चाहना, सादी फिल्म बनानी चाहना? नहीं भाजी सादी फिल्म नहीं बनाना चाहना, कमर्शियल फिल्म बना। कमर्शियल भाजी कमर्शियल ही बना रहे हैं। वेखो हुण मैं इधर मेरा लियाउण दा मकसद की सी तुहानूं की कि वेखो वो बच्ची जिहड़ी है, हाँ जी वो देखो वो परेशान हो गई है। कादे तो असीं कर की रहे हैं? असी जो भी कर रहे हैं तेरी वजह ना कर रहे हैं, तू ही करा रहे हैं। बच्ची दे बड़ी चंगी है, इनू हीर बन लै, ऐवे चंगी है और ना टेर चंगी है, तेरी फिल्म ही चंगी जाएगी। ए परगी प्यारी बच्ची वे ऐसी बच्ची, ओनू ना मुंह ना मत्था हीर बन ले ले इनू। भाजी मेरी देखो मेरी गल सुनो, इस तरह की अच्छी गल नहीं। वो एक ब्लॉगर है, ओदा ना यूट्यूब चैनल है। अच्छा अच्छा। वो व्लॉग करती है, ओदी वालदा ने मैनू कहा सी कि इहदी थोड़ी जी सपोर्ट करनी है। अच्छा। इहनू अपने नाल थोड़ा जा जिहड़ी फिल्म तुहाडी भी बनदी उस फिल्म दे विच लै के चलना है। बिल्कुल सही है। ते फिर भाजी मेरी गल सुनो, वो किस तरह जाके अपने घर च मुतमिन हो के जाएगी कि असी की करने? ए मुतमिन तुसी ए भाजी नहीं मैं, नहीं मैं कराना, तू कराना सारा कुछ, हर गल मेरे ते क्यों पाना है, बर्बाद कर छड़िया। ओ चंगी हीरबन छड़ के बुरी हीरबन मच्छन जी ले लई आ, सिगरट पींदी ओ, ओनू अकल ही कोनी किसे ना सीनियर जूनियर ना काम करन दा, ओ तेनू अकल कोनी, ओ ए तेरे फजूल दे पैसे ने। नहीं भाजी तेरे पे नु मरया कि नजर होया भाई, तीन साल हो गए ने ते तोरे पैसे इसने तू खराब करना है, फिल्म नहीं चलनी जिन्ना चिर इहनू कढेगा, इहनां नू कढ पूरी टीम नू। देखो मेरी गल सुनो भाजी, किस तरह मैं कढा, मेरी सीन दे विच सारे वड़े ने, मैं की कढा? ए केड़े तेरे घर च वड़े ने, टीम च वड़े ने, कढ इहनां नू बाहर टीम च। ओ एडी सोहनी कुड़ी वे ओ मैनू चपेड़ मार दियो, मुक्के मार दियो, मेरे हथी पै गए, जिहड़ी हीरवन है वी हथी।
ਕੀ ਕਰਾਂ ਮੈਂ ਮੈਨੂੰ ਵੀ ਬਰੇ ਉਹ ਇਹਨੂੰ ਤੇਰੇ ਨਾਲ ਪੈਂਦੀ ਮੈਂ ਇਹਦੇ ਹੱਕ ਨਾਲ ਹੱਥੀ ਪੈਣਾ ਵਾ ਮੈਂ ਉਹਨੂੰ ਨਹੀਂ ਤੇਰੇ ਵੀ ਤੇਰੀ ਗੁਫ਼ਤਗੂ ਤੋਂ ਹੱਥੀ ਪੈਣਾ ਦੇਖੋ ਮੈਂ ਨਾ ਇੱਕ ਚੀਜ਼ ਕੀਤੀ ਸੀ ਭਾਅ ਜੀ ਕਿ ਮੈਂ ਨਾ ਨਵੀਂ ਤੋਂ ਨਵੀਂ ਹੀਰਮਨ ਲਿਆਵਾਂ ਕਿ ਤੁਹਾਡੇ ਨਾਲ ਕੁਝ ਸੈੱਟ ਹੋ ਜਾਵੇ ਅੱਛੀ ਗੱਲ ਏ ਕੰਮ ਅੱਛੇ ਤਰੀਕੇ ਨਾਲ ਹੋਵੇ ਦੇਖੋ ਤੁਸੀਂ ਉਹਦੇ ਨਾਲ ਵੀ ਕੰਮ ਨਹੀਂ ਕਰਨਾ ਚਾਹ ਰਹੇ ਤੁਹਾਡੇ ਜਿਹੜੀ ਮੈਡਮ ਆਪਣੇ ਸਨ ਤੁਹਾਡੇ ਕਿਰਨ ਜੱਟ ਸਾਹਿਬਾ ਤੁਸੀਂ ਉਹਨਾਂ ਨਾਲ ਕੰਮ ਨਹੀਂ ਕਰਨਾ ਚਾਹ ਰਹੇ ਦੇਖੋ ਜਿੰਨੀਆਂ ਲੜਕੀਆਂ ਆਈਆਂ ਨੇ ਜਿੰਨੀਆਂ ਸਾਰੀਆਂ ਆਈਆਂ ਤੁਸੀਂ ਸਾਰਿਆਂ ਨੂੰ ਰਿਜੈਕਟ ਕੀਤਾ ਹੁਣ ਦੇਖੋ ਮੈਡਮ ਕਿਰਨ ਜੱਟ ਜਿਹੜੀ ਸੀ ਹੁਣ ਤੁਸੀਂ ਉਹਨਾਂ ਨੂੰ ਪਤਾ ਨਹੀਂ ਕਿੱਥੇ ਘੱਲ ਛੱਡਿਆ ਕੀ ਕੀਤਾ ਮੈਂ ਤਾਂ ਕੋਸ਼ਿਸ਼ ਕਰ ਰਿਹਾ ਕਿ ਉਹਨੂੰ ਲਾਂ ਵਿੱਚ ਤੈਨੂੰ ਕਿਰਨ ਜੱਟ ਦੀ ਕੀ ਪ੍ਰੋਬਲਮ ਹੈ ਉਹ ਦੁਬਈ ਗਈ ਹੈ ਜਦੋਂ ਆਏਗੀ ਤੇਰੇ ਆਣ ਕੇ ਕਰ ਦੇ ਤੈਨੂੰ ਕਾਹਦੀ ਟੈਨਸ਼ਨ ਤੇਰੀ ਫਿਲਮ ਕਰ ਦੇਗੀ ਭਾਈ ਦੁਬਈ ਲੈਣ ਕੀ ਗਈ ਹੈ ਭਾਈ ਤੈਨੂੰ ਕੀ ਤਕਲੀਫ ਹੈ ਤੂੰ ਉਹਦਾ ਮਾਮਾ ਹੈ ਜੋ ਮਰਜ਼ੀ ਕਰੇ ਉਹ ਕੰਮ ਗਈ ਹੈ ਬਕਵਾਸ ਨਾ ਕਰਿਆ ਕਰ ਕੁੜੀਆਂ ਦੇ ਸਾਹਮਣੇ ਮੈਨੂੰ ਡੀਗ੍ਰੇਡ ਨਾ ਕਰਿਆ ਕਰ ਭਾਜੀ ਇਹੀ ਗੱਲ ਮੈਂ ਤੁਹਾਨੂੰ ਸਮਝਾਉਣਾ ਚਾਹ ਰਿਹਾ ਕਿ ਤੁਸੀਂ ਮੇਰੇ ਨਾਲ ਨਾ ਕਰਿਆ ਕਰੋ ਮੇਰੀ ਇੱਜ਼ਤ ਹੈ ਮੇਰੀ ਇੱਜ਼ਤ ਹੈ ਕਿ ਤੁਸੀਂ ਇਹਨਾਂ ਦੇ ਸਾਹਮਣੇ ਮਾਰ ਦਿਓ ਫਿਰ ਉਹ ਵੀ ਮਾਰਨ ਲੱਗ ਪਏ ਨੇ ਮੈਨੂੰ ਨਹੀਂ ਐਵੇਂ ਮਾਰਨ ਲੱਗ ਗਏ ਆ ਬਦਤਮੀਜ਼ ਆਦਮੀ ਭਾਜੀ ਬਾਤ ਕਰਨ ਦਿਆ ਤੂੰ ਫਿਰ ਮੈਂ ਤੈਨੂੰ ਇਹਨਾਂ ਗੱਲਾਂ ਤੋਂ ਕੁੱਟਣਾ ਨਾ ਭਾਜੀ ਇਸ ਤਰ੍ਹਾਂ ਨਹੀਂ ਬਿਲਕੁਲ ਐ ਵੇਖ ਲਓ ਐ ਵੇਖ ਲਓ ਭਾਜੀ ਮੇਰੀ ਬਾਹ ਟੁੱਟ ਗਿਆ ਨਹੀਂ ਭਾਜੀ ਭਾਜੀ ਬਾਹ ਟੁੱਟ ਗਿਆ ਨਹੀਂ ਕੀ ਕਰਦੇ ਹੋ ਭਾਜੀ ਮੇਰੀ ਭਾਜੀ ਇਸ ਤਰ੍ਹਾਂ ਨਾ ਕਰਿਆ ਕਰੋ ਵੇਖੋ ਮੇਰੀ ਗੱਲ ਸੁਣੋ ਇਹ ਅੱਛੀ ਗੱਲ ਨਹੀਂ ਵੇਖੋ ਕੁੜੀ ਵੀ ਸਹਿਮ ਗਈ ਹੈ ਨਹੀਂ ਨਹੀਂ ਕੋਈ ਸਹਿਮ ਗਈ ਨਹੀਂ ਕੁੜੀ ਇਹ ਜਿਹਦੀ ਹੈ ਨਹੀਂ ਭਾਜੀ ਇਹ ਬਗੈਰਾ ਦਾ ਆਦਮੀ ਛੱਡ ਦੇ ਤੁਹਾਨੂੰ ਨਹੀਂ ਇਸ ਤਰ੍ਹਾਂ ਦਾ ਅੱਛੀ ਗੱਲ ਤੇ ਨਹੀਂ ਨਾ ਤੁਸੀਂ ਉਹਦੇ ਸਾਹਮਣੇ ਮੈਨੂੰ ਹੁਣ ਕਹਿ ਰਹੇ ਹੋ ਉਹਦੀ ਵਾਲਦਾ ਨੇ ਮੇਰੇ ਕੋਲ ਭੇਜਿਆ ਕਾਹਦੇ ਅਸੀਂ ਭੇਜਿਆ ਨਹੀਂ ਇਸ ਤਰ੍ਹਾਂ ਦੀ ਅੱਛੀ ਉਹਦੀ ਵਾਲਦਾ ਨੇ ਭਾਜੀ ਮੈਨੂੰ ਵੇਖੋ ਨਾ ਭਾਜੀ ਮੈਂ ਕਿੱਧਰ ਜਾਵਾਂ ਐ ਵੇਖੋ ਨਾ ਇਹ ਭਾਜੀ ਮੈਂ ਬਹਿ ਜਾਂਦਾ ਭਾਜੀ ਬਹਿ ਲਗਾ ਭਾਜੀ ਬਹਿ ਲਗਾ ਗੱਲ ਕਰਨੀ ਅੱਛੀ ਗੱਲ ਨਹੀਂ ਮੇਰੇ ਸਾਹਮਣੇ ਕਰੋ ਭਾਈ ਤੁਸੀਂ ਹੁਣ ਵੀ ਇਹ ਮੇਰੀ ਮਾਂ ਨੇ ਮੈਨੂੰ ਘੱਲਿਆ ਸੀ ਇਹਦੀ ਧਿਆਨ ਰੱਖ ਚੱਲ ਤੂੰ ਬਾਹਰ ਧਿਆਨ ਰੱਖ ਸੀ ਗੱਲ ਕਰ ਰਿਹਾ ਨਹੀਂ ਦੇਖੋ ਭਾਈ ਉਹ ਮੇਰੀ ਮੇਰੇ ਭਰੋਸੇ ਤੇ ਉਹਦੀ ਵਾਲਦਾ ਨੇ ਭੇਜਿਆ ਇਹਦੀ ਵਾਲਦਾ ਮੇਰੇ ਤੇ ਵੀ ਭਰੋਸਾ ਕਰ ਸਕਦੀ ਮੈਂ ਇੱਕ ਵਾਰੀ ਮਿਲਿਆ ਤੇ ਉਹਨੇ ਮੇਰੇ ਤੇ ਇੰਨਾ ਭਰੋਸਾ ਕਰਨਾ ਤੈਨੂੰ ਪਤਾ ਹੀ ਨਹੀਂ ਹੈਗਾ ਭਾਈ ਜੀ ਤੁਸੀਂ ਮਿਲੋਗੇ ਫਿਰ ਵੱਖਰੀ ਗੱਲ ਹੈ ਹੁਣ ਮੈਂ ਇੱਥੇ ਲਿਆਉਣ ਦਾ ਮੇਰਾ ਮਕਸਦ ਇਹ ਸੀ ਉਹ ਭਾਜੀ ਮੈਂ ਮੇਰੀ ਇੱਕ ਮਿੰਟ ਭਾਜੀ ਗੱਲ ਸੁਣ ਭਾਜੀ ਮੇਰੀ ਗੱਲ ਤੇ ਸੁਣੋ ਨਾ ਬੈਗ ਭਾਈ ਬਹਿ ਕੇ ਗੱਲ ਜਾਣਾ ਨਹੀਂ ਤੇਰੇ ਸਿਰ 'ਚ ਮੈਂ ਇੱਟ ਮਾਰਾਂਗਾ ਤੇ ਜਾਏਗਾ ਤੂੰ ਭਾਜੀ ਮੇਰੀ ਗੱਲ ਸੁਣੋ ਨਾ ਭਾਜੀ ਸੁਣਾ ਗੱਲ ਦੇਖੋ ਇਹਨੂੰ ਇੱਥੇ ਹੁਣ ਮੈਂ ਕਿਉਂ ਤੁਹਾਨੂੰ ਇੱਥੇ ਬਿਠਾਇਆ ਭਾਈ ਕਿਉਂ ਬਿਠਾਇਆ ਉਹ ਇਸ ਵਜ੍ਹਾ ਤੋਂ ਦੇਖੋ ਅਲੀ ਵਾਰਿਸ ਸਾਹਿਬ ਇੱਕ ਆਰਟਿਸਟ ਨੇ ਮੈਨੂੰ ਨਾਂ ਨਾਲ ਆ ਮਨੂਸ ਆਦਮੀ ਆ ਉਹ ਬਗੈਰਤ ਆਦਮੀ ਆ ਉਹ ਚਵਲ ਆਦਮੀ ਆ ਉਹ ਠਰਕੀ ਆਦਮੀ ਆ ਤੇਰੇ ਵਾਂਗੂ ਉਹਦਾ ਨਾਂ ਲੈ ਮੇਰੇ ਕੇ ਭਾਜੀ ਨਹੀਂ ਲੈਂਦਾ ਤੁਹਾਡੀ ਮਿਹਰਬਾਨੀ ਤੁਸੀਂ ਕੀ ਚਾਹੁੰਦੇ ਹੋ ਕਿ ਇਹ ਕੁੜੀ ਹੀਰਵਨ ਆਏ ਇਹ ਹੀਰਵਨ ਮੇਰੇ ਨਾਲ ਆਏਗੀ ਔਰ ਫਿਲਮ ਤੇਰੀ ਸੁਪਰ ਟੁਪਰ ਵੇਖ ਅਸਲ ਹੀਰਵਨ ਹੈ ਮਸੂਮ ਹੀਰਵਨ ਔਰ ਫਿਲਮ ਬਣਨ ਤੇ ਤੇਰੇ ਗਾਣੇ ਵੀ ਬੜੇ ਅੱਛੇ ਕਰੇਗੀ ਤੇ ਨਾ ਤਾਵਣ ਵੀ ਬੜਾ ਅੱਛਾ ਕਰੇਗੀ ਇਹ ਬੜੀ ਚੰਗੀ ਕੁੜੀ ਹੈ ਭਾਜੀ ਦੇਖੋ ਤੁਹਾਡੇ ਨਾਲ ਇਹ ਲੱਗੇਗੀ ਕਿਉਂ ਕਿਉਂ ਨਹੀਂ ਨਾ ਭਾਜੀ ਨਹੀਂ ਲੱਗੇਗੀ ਨਾ ਕਿਉਂ ਨਹੀਂ ਲੱਗੇਗੀ ਭਾਜੀ ਇਹੀ ਤਾਂ ਸੀਨ ਮੈਂ ਤੁਹਾਨੂੰ ਸਮਝਾਉਣਾ ਚਾਹ ਰਿਹਾ ਹਾਂ ਇਹ ਇਹਨਾਂ ਨੇ ਮੈਨੂੰ ਇਹ ਕੰਪਲੇਨ ਕੀਤੀ ਹੈ ਕਿ ਇਹਨਾਂ ਨੂੰ ਇਹ ਕਹੋ ਕਿ ਭਾਈ ਮੈਨੂੰ ਹੱਥ ਨਾ ਲਾਣ ਇਹਨਾਂ ਨੇ ਮੈਨੂੰ ਕਿਹਾ ਯਾਰ ਮੈਂ ਕਦੀ ਫਿਲਮ ਹੱਥ ਲਾਉਣ ਤੋਂ ਬਗੈਰ ਮੁੱਕੀ ਹੈ ਜੱਫੀ ਲਾਉਣ ਤੋਂ ਬਗੈਰ ਮੁੱਕੀ ਹੈ ਪੰਜਾਬੀ ਫਿਲਮਾਂ ਨੇ ਠੇਸ ਲੋਕ ਪੰਜਾਬੀ ਜੱਟ ਲੋਕ ਵੇਖਣ ਆਉਂਦੇ ਨੇ ਤੈਂ ਅਤੇ ਤੂੰ ਅਗਰ ਜੱਫੀ ਨਾ ਪਾਓ ਹੈ ਤੂੰ ਜੱਫੀ ਉਹ ਤਾਂ ਨਹੀਂ ਕਹਿੰਦੀ ਮੈਨੂੰ ਜੱਫੀ ਦਾ ਤੁਹਾਡੇ ਕੋਲ ਨਹੀਂ ਬਹਿਣਾ ਚਾਹੁੰਦੀ ਸਿਰਫ ਸਮਝਾਉਣਾ ਕਿਉਂ ਨਹੀਂ ਪੈਣਾ ਚਾਹੁੰਦੀ ਮੈਨੂੰ ਕੋਈ ਗੰਦ ਲੱਗਾ ਕਿਉਂ ਨਹੀਂ ਪੈਣਾ ਚਾਹੁੰਦੀ ਮੇਰੇ ਭਾਅ ਜੀ ਸਿਰਫ ਮੈਂ ਤੁਹਾਨੂੰ ਇਹ ਦੱਸਣਾ ਚਾਹ ਰਿਹਾ ਜਿਹੜੀ ਹੀਰਵਨ ਤੁਹਾਡੇ ਮਤਲਬ ਦੀ ਉਹ ਹੀ ਤੁਹਾਡੇ ਨਾਲ ਰੱਖੀ ਹੈ ਹੁਣ ਤੁਸੀਂ ਸੀਨ ਖਰਾਬ ਕਰਕੇ ਆ ਗਏ ਇੱਕ ਵੀ ਤੁਸੀਂ ਹੁਣ ਲਾ ਕੇ ਸੱਟ ਦਿੱਤੀ ਹੈ ਭਾਈ ਸੀਨ ਮਕਾ ਮੈਂ ਕੀ ਕਰਾਂ ਫਿਰ ਉਹ ਹਰ ਗੱਲ ਤੇ ਬਕਵਾਸ ਕਰਦੀ ਆਪਣੀ ਉਹ ਬਦਤਮੀਜ਼ ਸਿਗਰਟ ਪੀਂਦੀ ਹੈ ਚਰਸ
आजो मेरी भैन चलिए Really?